ਅਸਲਾਮ ਵਾਲੇਕੁਮ ਹਾਜੀ ਸਾਹਿਬ, ਕੀ ਹਾਲ ਚਾਲ ਹੈ? ਖੈਰ ਖਰੀਅਤ ਸੇ? ਅੱਛਾ ਜੀ ਸਾਹਿਬ, ਪੁੱਛਣਾ ਸੀ ਕਿ ਇਹ ਪਹਿਲਾ ਖੱਡਾ ਸੀ ਪਾ ਲਿਆ ਮਾਸ਼ਾਅੱਲਾ ਮੁੰਜੀ ਨੂੰ, ਅਤੇ ਅੱਜ ਮੈਂ ਤੁਹਾਨੂੰ ਉਹਦੀ ਵੀਡੀਓ ਸੈਂਡ ਕਰਨਾ, ਮੁੰਜੀ ਦੀ ਕੀ ਪੋਜੀਸ਼ਨ ਖੋਤੀ ਹੋਈ ਹੈ। ਅਤੇ ਦੂਸਰੀ ਵਾਰੀ ਮੈਂ ਖੱਡਾ ਭਰਿਆ, ਲੇਕਿਨ ਨਾ ਇਹ ਦੂਸਰਾ ਇਹਦੇ 'ਚ ਨਾ ਥੋੜ੍ਹਾ ਥੱਲੇ ਰਹਿ ਗਿਆ ਸੀ, ਕੁਝ ਪੰਜ ਚਾਰ ਤਿੰਨ ਚਾਰ ਡਰੰਮ ਰਹਿ ਗਿਆ ਸੀ। ਉਹ ਮੈਨੂੰ ਥੋੜ੍ਹੀ ਸ਼ਾਦੀ ਦੇ ਮਸਰੂਫੀਆਤ ਦੀ ਵਜ੍ਹਾ ਤੋਂ ਨਾ ਟਾਈਮ ਲੱਗਿਆ, ਉੱਥੇ ਥੱਲੇ ਮਿੱਟੀ ਮੁੱਟੀ ਡਿੱਗੀ ਹੋਈ ਸੀ, ਉਹ ਗਾਰਾ ਬਣ ਗਿਆ। ਹੁਣ ਦੇ ਪਾਣੀ ਪਾਇਆ ਅਤੇ ਕਾਲਾ ਕਾਲਾ ਜਿਹਾ ਪਾਣੀ, ਗਾਰਾ ਗੂਰਾ ਜਿਹਾ ਗਿਆ, ਸਮੈਲ ਜਿਹਾ ਵਾਲਾ। ਇਹਦੇ 'ਚ ਗੁੜ ਪਾ ਕੇ ਅਤੇ ਓਡਬਲਡੀਸੀ ਪਾ ਦਈਏ ਜਾਂ ਇਹ ਪਾਣੀ ਸਾਫ਼ ਕਰਨਾ ਪਏਗਾ? ਥੋੜ੍ਹਾ ਜਿਹਦੇ ਬਾਰੇ ਦੱਸ ਦਿੰਦੇ, ਮਤਲਬ ਕਾਲਾ ਜਿਹਾ ਹੋ ਗਿਆ ਪਾਣੀ, ਮੱਛਰ ਮੁੱਛਰ ਵਿੱਚ ਨੀਰੇ ਪੈਦਾ ਪੂਦਾ ਹੋ ਗਿਆ, ਓਪਨ ਜਿਹਾ ਰਿਹਾ, ਅਤੇ ਇਹਦੇ ਬਾਰੇ ਥੋੜ੍ਹਾ ਦੱਸ ਦਿੰਦੇ। ਇਸ ਤਰ੍ਹਾਂ ਨਾ ਖੱਡੇ ਟੋਇਆ ਬਣਾ ਕੇ ਨਾ ਵਿੱਚ ਪੋਲੀਥੀਨ ਜਿਹੜਾ ਪਲਾਸਟਿਕ ਦਾ ਉਹ ਵਿੱਚ ਵਿਛਾ ਕੇ ਅਤੇ ਇਹਨੂੰ ਪਾਣੀ ਨਾਲ ਭਰ ਲਓ। ਵਿੱਚ ਸੀਰਾ ਜਾਂ ਗੁੜ ਤਾਂ ਇੰਨਾ ਮਸ਼ਹੂਰ ਹੋ ਜਾਂਦਾ, ਜਿਹਦੀ ਜ਼ਮੀਨ ਆ ਨਾ 1000 ਲੀਟਰ ਫੀ ਏਕੜ ਦੇ ਹਿਸਾਬ ਨਾਲ ਉਹ ਵਿੱਚ ਪਾ ਲਓ। ਜਿੱਥੇ ਤੁਹਾਡਾ ਪਾਣੀ ਟਿਊਬਵੈੱਲ ਦਾ ਪਾਣੀ ਜਾਂਦਾ ਵਾ ਜਾਂ ਖਾਲਾ ਵਾ, ਉਹਦੇ ਨਾਲ ਇਹ ਟੋਇਆ ਬਣਾਓ। ਬਾਅਦ 'ਚ ਇਹਨੂੰ ਪਾਣੀ ਇਹਨੂੰ ਕਿਸੇ ਤਰੀਕੇ ਨਾਲ ਪੰਪ ਲਾ ਕੇ ਉਹ ਖਾਲੇ ਦੇ ਵਿੱਚ ਪਾਓ। ਇਹ ਤੁਹਾਨੂੰ 1-6 ਮਹੀਨੇ ਤੁਸੀਂ ਕੰਮ ਕਰੋਗੇ ਨਾ ਤਾਂ ਤੁਹਾਨੂੰ ਇਹਦਾ ਰਿਜ਼ਲਟ ਤੁਹਾਨੂੰ ਪਤਾ ਲੱਗ ਜਾਏਗਾ। 1000 ਲੀਟਰ ਤੋਂ ਘੱਟ ਨਹੀਂ ਪਾਉਣਾ, 1000 ਲੀਟਰ ਤੋਂ ਵੱਧ ਜਿੰਨਾ ਮਰਜ਼ੀ ਪਾ ਲਓ। ਤੁਹਾਨੂੰ ਜ਼ਮੀਨ ਤੁਹਾਨੂੰ ਖੁਦ ਦੱਸੇਗੀ ਕਿ ਇਸ ਵਿੱਚ ਤਾਕਤ ਆਈ ਆ। ਦੋਸਤੋ, ਇਹ ਇੰਨਾ ਕੁ ਬਿਹਤਰੀਨ ਚੀਜ਼ ਆ ਕਿ ਜਿਹੜੇ ਦੋਸਤ ਜਾਣਦੇ ਆ ਉਹ ਖੁਦ ਇਹਨੂੰ ਬਣਾ ਬਣਾ ਕੇ ਪਾਉਣ ਡਏ ਆ। ਜ਼ਮੀਨ ਜਿਸ ਤਰ੍ਹਾਂ ਹੀ ਮਰਜ਼ੀ ਹੋਵੇ, ਖੋੜੀ ਹੋਵੇ, ਸਹੀ ਹੋਵੇ, ਉਹਦੇ ਬਾਅਦ ਸਾਰੇ ਵਾਸਤੇ ਇਹ ਜ਼ਰੂਰੀ ਆ, ਕਿਉਂਕਿ ਇਹਨਾਂ ਜ਼ਮੀਨ ਦਾ ਜਿਹੜਾ ਨਰਮ ਮਹਿਰਾਪਨ ਉਹ ਪਾਉਂਦਾ। ਇਹਦੇ ਨਾਲ ਜ਼ਮੀਨ ਨਰਮ ਹੁੰਦੀ ਆ, ਜ਼ਮੀਨ ਦੇ ਵਿੱਚ ਕੇਚੂਏ ਗਡੋਏ ਪੈਦਾ ਹੁੰਦੇ ਆ ਅਤੇ ਇਹਦੇ ਨਾਲ ਬਹੁਤ ਸਾਰਾ ਫਾਇਦਾ ਹੁੰਦਾ। ਖਾਦ ਬੀਜ ਜਿਹੜਾ ਉਹ ਤੋਂ ਬਚਦੇ ਹੋ, ਜਿਹੜਾ ਖਾਦ ਪਾਉਂਦੇ ਹੋ ਉਹ ਤਾਂ ਉਹਦਾ ਪੈਸੇ ਬਚਦੇ।